ga pa da ma re ga re sa da da ma re ga re sa ni sa re ga re sa तेरा 27 ਦਾ ਬੋਲ ਸੁਣਾ ਰਹੇ ਆ बड़ी अच्छी जे ते बड़ा ਇਹਦੇ ਚ ਕੰਮ ਵੀ ਉਹ ਨਿਕਲ ਸਕਦਾ ਬਲਾਸ ਕਰਨੀ ਚਾਹੀਦੀ ਇਹ ਸੁਰ ਨਹੀਂ ਸੀ ਇਹਦਾ ਮੇਰੇ ਤਾਂ ਤਬਲਾ ਮੈਂ ਬੰਦ ਕਰ ਛੜਿਆ ਉਦੋਂ ਉਹਦਾ ਬੜਾ ਪਿਆਰਾ ਲੱਗਾ ਸੀ ਯਾਰ ਉਹ ਇਮਨ ਨਹੀਂ ਉਹ ਰਿਕਬ ਸਾਵਰੀ ਕਿਉਂ ਨਿਕਲੀ ਕੋਮਲ ਰਿਕਬ ਸਾਵਰੀ ਉਹ ਵੀ ਪੈਰ ਵੀ ਅੱਛਾ ਇਹੀ ਸੁਰ ਨੇ ਹੁਣ ਦੇਖੋ ਮਜ਼ੇ ਦੀ ਗੱਲ ਹੈ ਕਿ ਜੇ ਪ੍ਰਚਾਰ ਕਰਨ ਵਾਲੀ ਗੱਲ ਹੈ ਵੇ ਕਿ ਸੁਰ ਇਹੀ ਨੇ ਤੇ ਰਾਗ ਕਿਸ ਤਰ੍ਹਾਂ ਬਦਲੇਗਾ और ठाठ भी बदल जाएगा लेकिन सुर वही ने वो सावरी ठाठ है ए भैरवी ए जड़ा वे भैरवी ठाठ है बलासखानी टोड़ी ते कोमल रेखा बसावरी वही सुर ने वो सावरी ठाठ कैसियां बुजुर्गां ने हाँ सब है देखिए जरा बलास खानी है नी सारे गा ते कोमल रेखा बसावरी सुनियो सारे मा पैदा सा ले दा सा एक कभी उधर फिर सारे पैदा सा सारे दा मगर सा जोगिया जगा जगा योगी ए मुश्किल तान है हासन जोगिया ਹੁਣ ਭੈਰਵੀ ਨਹੀਂ ਹੋ ਰਿਹਾ ਕਰਨਾ ਤੁਸੀਂ क्या बात गल बिच माला
ਜੇ ਵਜਾ ਗਲੇ ਇਹ ਪੈਰ ਵੀ ਹੋ ਗਈ ਗਲ ਵਿੱਚ ਮਾਲਾ ਅੰਗ ਬਬੂਤ रुमाल जोगी आया घर घर अलग जगाया मैं तो तुम्हारी दासी जन्म जन्म गे मैं तो तुम्हारी दासी जन्म जन्म की दासी हो रे क्या ਵਾਹ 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 ਚਲੋ ਇਸ ਕਈ ਭੈਰਵੀਆਂ ਨੇ ਹਾਸਲ ਕਈ ਭੈਰਵੀਆਂ ਨੇ ਜਿਹੜੀਆਂ ਕਿ ਕਿਸ ਤਰ੍ਹਾਂ ਆਪਸ ਚ ਮਿਕਸ ਹੋਈ ਦੀਆਂ ਯਾਰ ਉਹ ਮੋਬਾਈਲ ਖੋਲ ਹੀ ਉਹ ਹਾਂ ਸਭ ਕੱਲ ਨਾ ਇੱਥੇ ਉਠਾ ਲਿਆ ਉਹ 4 ਊਠਾਂ ਦੀ ਕਤਾਰ ਤੇ ਉਹ ਉਹਨਾਂ ਆਖਿਆ ਜੀ ਅਸੀਂ ਮਾਂਬਾ ਵਰਗਾ ਹੋਣਾ ਹੈ। ਮੈਂ ਕਿਹਾ ਯਾਰ ਉਹ ਮਾਂਬਾ ਵਰਗਾ ਕਿਸ ਤਰ੍ਹਾਂ ਉਹਨਾਂ ਕਿਹਾ ਜੀ ਅਸੀਂ ਸਲਾਮ ਕਰ ਉਹ ਵਹਾਂ ਹੀ ਆ ਗਿਆ